कहानी अपना लहू। कहानीकार स्वराज संधु, आवाज सीमा ग्रेवाल। पिंड तो चढ़ते पासे वल वगदी कच्ची नहर कंडे रुखां दी लंमी कतार दूर तो नजर आउंदी सी। नहर अते पिंड दरम्यान उच्चे उच्चे रेत ते टिब्बे खड़े दिसदे जिवें किसे गभरू दे मुटियार दी पहली मिलनी विचकार कोई कुंड तणिया होवे। इस निकासू नहर दे दोवें पासे किकरां टालियां फलाइयां दे खड़े हजारां रुखां हेठ नरम नरम घा दी मीलां लंमी चरान सी, जिसकी हर साल सरकारी बोली हुंदी सी। लोग वध चढ़ के बोली लाउंदे ते इस तरह एक गिणे मिथे समय दे लई लोकां नूं पशु चारण की खुल मिल जांदी। पर जिस साल इस घा दी बोली ना लगदी उदों लोग रात प्राते चोरी पशु चारदे। बड़े खतरे का काम हुंदा सी क्यों जो फड़े जाने ते पशु अहाते विच रुलते सन ते बंदे नूं कई दिन हवा खानी पैंदी सी, जुर्माना वक भरना पैंदा सी, जिस नूं तारन दी घाटी किसे दे विच भरोख हुंदी सी। पिंड दे जेड़े दो गभरू एहो जे जोखम भरे काम करन विच माहिर गिने जांदे सन, प्रीतू ते फकीरा उन्हां विचों हमेशा मूरी हुंदे। प्रीतू ते फकीरा उन्हां दो चार गभरूआं दे विचों हमेशा मूरी हुंदे जेड़े एहो जे जोखम भरे काम करन लई जाने जांदे सन। प्रीतू दे तां वाहवा डंगर सन जिन्हां विच कट्टे कट्टियां वच्छियां दी भरमार सी, पर फकीरे दीआं दो मच्छां ते तिन गावां ही सन। दिने दोवें जने खड़ियां फसलां दे विच्चों सौंचल बाथू कराड़ी खब्बल आदि कढ के पंडा बन बन माल डंगरां ने घरों घरी ढोंदे रहिंदे ते पहर रात गई अपने अपने डंगर छेड़ के निकासू नहर दे सरकारी घा विच जा वड़दे। इस नहर कंडे कच्ची पटड़ी बनी हुई सी जिहड़ी दिने वाह वाह वगदी रहिंदी, पर रात नूं आसे पासे रुख बूटे संघणे होण करके लुट खो तो डरदे लोकी अक्सर घट वधदी इस तों लंघदे सन। रात नूं दोवां जणिआं विच्चों इक डंगरां ते मोड़े लाउंदा ते दूजा पटड़ी ते टहलदा जंगलात ते गाड़ दी बिड़क रखदा। दिन दे चढ़ा तों पहलां आपस विच्चों कई वार वारी बदलदे रहिंदे। जदों माड़ी जी पूरब दी कुख च सरगी दी लोह पुटदी उह डंगरां नूं हिक के घरीं परत आउंदे, जिथे तारां कढ़न वालियां सवाणियां पित्तल दियां बाल्टियां च पाणी पाई खड़ोतियां उन्हां दा राह तक रहियां हुंदियां। इन्हां दोवां जणिआं विच्चों कोई भी बाली देर तक मदरसे विच नहीं सी टिक्या, बस कार्ड चिट्ठी उठाउण जोगे अक्खर ही उन्हां दे मगज़ विच खपे सन। दोवां दीआं गल्लां मतलब दोवां दी यारी दीआं गल्लां हौली हौली आम लोकां दे मूंह ते किसे लोक कथा वांग चढ़ गईआं। पिंड विच जे किसे दा जवाक किसे दूजे दे जवाक नाल घड़ी पल कट्ठिआं खेड मल लाउंदा तां उहदा पिओ नूं डांट के आखदा, भज जावे घर नूं, कितें जमड़े फिरदे आ जिवें प्रीता फकीरे नूं जमड़िआ होवे। इस गल दा उहनां दोवां नूं वी इलम सी ते बस राती जां घड़ी दो घड़ी दे नहीं ओह एक दूजे तो आसे पासे हुंदे।
ਨਹੀਂ ਤੇ ਕੀ ਮਜਾਲ ਸੀ ਕਿ ਕਿਸੇ ਨੇ ਦੋਵਾਂ ਨੂੰ ਕਦੇ ਇਕੱਲੇ ਇਕੱਲੇ ਫਿਰਦੇ ਵੇਖਿਆ ਹੋਵੇ। ਸ਼ਰੀਫ ਜੇ ਲੋਕਾਂ ਦੇ ਇਸ ਪਿੰਡ ਵਿੱਚ ਸਮਾਂ ਮੜਕ ਤੁਰੇ ਤੁਰ ਰਿਹਾ ਸੀ ਕਿ ਅਚਾਨਕ ਦੂਰ ਦੁਰਾਡਿਓ ਦੰਗੇ ਫਸਾਦਾਂ ਦੀਆਂ ਖਬਰਾਂ ਦੀ ਕਣਸੋ ਹੋਣ ਲੱਗੀ। ਕਦੇ ਲਾਹੌਰ, ਕਦੇ ਰਾਵਲਪਿੰਡੀ ਤੇ ਕਦੇ ਕਿਸੇ ਹੋਰ ਸ਼ਹਿਰੋਂ ਇਹੋ ਜਿਹੀਆਂ ਆਵਾਜ਼ਾਂ ਆਉਂਦੀਆਂ। ਇਹੋ ਜਿਹੀਆਂ ਅਵਾਈਆਂ ਉੱਠਦੀਆਂ ਰਹਿੰਦੀਆਂ। ਦੇਸ਼ ਵਿੱਚ ਫਿਰੰਗੀ ਦਾ ਰਾਜ ਸੀ, ਪਰ ਗਾਂਧੀ ਦੇ ਜਿਨ੍ਹਾਂ ਦਾ ਚਰਚਾ ਵੀ ਪੂਰੇ ਜ਼ੋਰਾਂ 'ਤੇ ਸੀ। ਪਿੰਡ ਦਾ ਜੇ ਕੋਈ ਫੌਜੀ ਕਦੇ ਛੁੱਟੀ ਆਉਂਦਾ ਤਾਂ ਡੂੰਘੀ ਰਾਤ ਗਈ ਤੱਕ ਦਾਣੇ ਭੁੰਨਣ ਵਾਲੀ ਭੱਠੀ ਉੱਤੇ ਉਹਦੇ ਕੋਲੋਂ ਲੋਕ ਦੇਸ਼ ਪ੍ਰਦੇਸ਼ ਦੀਆਂ ਅਨੋਖੀਆਂ ਗੱਲਾਂ ਦੀ ਪੁੱਛਗਿੱਛ ਕਰਦੇ ਰਹਿੰਦੇ। ਉਹਦੀ ਜਾਣ ਪਿੱਛੋਂ ਕਈ ਦਿਨ ਉਹਦੀ ਦੱਸੀ ਇੱਕ ਇੱਕ ਗੱਲ ਦਾ ਲੋਕ ਨਿਚੋੜ ਕੱਢਦੇ ਰਹਿੰਦੇ। ਸੁਣੀਆਂ ਸੁਣਾਈਆਂ ਗੱਲਾਂ ਨੂੰ ਰਾਤੀ ਚੋਰੀ ਡੰਗਰ ਚਾਰਦੇ ਪ੍ਰੀਤੂ ਤੇ ਫਕੀਰਾ ਵੀ ਹੈਰਾਨ ਹੋ ਕੇ ਦੁਹਰਾਉਂਦੇ। ਕੁਛ ਸਮਾਂ ਪਾ ਕੇ ਵੱਡੇ ਸ਼ਹਿਰਾਂ ਵਿੱਚ ਕੱਟ ਵੱਟ ਅਤੇ ਦੰਗੇ ਫਸਾਦ ਸ਼ੁਰੂ ਹੋ ਗਏ। ਇਹ ਹਵਾ 'ਚ ਕੁਝ ਦਿਨਾਂ ਵਿੱਚ ਹੀ ਪਿੰਡਾਂ ਤੱਕ ਪਹੁੰਚ ਗਈ। ਆਕਾਸ਼ ਧੂੰਏ ਨਾਲ ਧਵਾਂਖਿਆ ਗਿਆ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਅੱਲਾਹੁ ਅਕਬਰ। ਪੁਲਿਸ ਸੋਨੇ ਹਾਲ ਦੇ ਨਾਰੇ ਫਿਜ਼ਾ ਵਿੱਚ ਤੈਰਨ ਲੱਗ ਪਏ। ਖੂਨ ਦੀ ਹੋਲੀ ਖੇਡੀ ਗਈ। ਯਾਰ ਯਾਰਾਂ ਤੋਂ ਵਿਛੜ ਗਏ, ਪਰਿਵਾਰ ਪਰਿਵਾਰਾਂ ਤੋਂ ਵਿਛੜ ਗਏ। ਪਿੱਛੇ ਰਹਿ ਗਈਆਂ ਉਜਾੜ ਥਾਵਾਂ, ਕਬੂਤਰ ਬੋਲਦੇ ਦਲਾਨ, ਕੋਸੀਆਂ ਯਾਦਾਂ ਤੇ ਸੁਨੀਆਂ ਰਕੜਾਂ ਵਿੱਚ ਮਨੁੱਖਾਂ ਹੱਥੋਂ ਕੋਹੇ ਗਏ ਲਹੂ ਦੇ ਸਵਾਲੀਆ ਨਿਸ਼ਾਨ। ਆਪਣੇ ਧਰਮ ਭਰਾਵਾਂ ਨਾਲ ਫਕੀਰੇ ਦਾ ਟੱਬਰ ਵੀ ਬਚਦਾ ਬਚਾਉਂਦਾ ਕਿਸੇ ਹੀਲੇ ਸਰਹੱਦੋਂ ਪਾਰ ਲੰਘ ਗਿਆ। ਉਸ ਚੰਦਰੀ ਰਾਤ ਤੜਫਦੇ ਫਕੀਰੇ ਨੂੰ ਤੂ ਕੇ ਪ੍ਰੀਤੂ ਨਾਲੋਂ ਵਿਛੋੜ ਕੇ ਲੈ ਗਏ ਉਹਦੇ ਕੋਲਨੇ ਦੇ ਜੀ ਤੇ ਪਿੱਛੇ ਗੁੰਮਸੁੰਮ ਹੋਇਆ ਪ੍ਰੀਤੂ ਨਿਕਾਸੂ ਨਹਿਰ ਦੇ ਹਰੇ ਘਾਹ ਵਿੱਚ ਫਕੀਰੇ ਦੀਆਂ ਪੈੜਾਂ ਖੁੱਜਣ ਲੱਗਿਆ। Thank you.
ਸਮਾਂ ਤਾਂ ਸਿਆਣੇ ਕਹਿੰਦੇ ਹੁੰਦੇ ਆ ਕਿ ਸਭ ਤੋਂ ਵੱਡਾ ਵੈਦ ਹੁੰਦਾ ਹੈ। ਤੇ ਸਮਾਂ ਲੰਘਣ ਦੇ ਨਾਲ ਜਿੱਥੇ ਤੱਤੀਆਂ ਠੰਡੀਆਂ ਯਾਦਾਂ ਦੇ ਕਾਫਲੇ ਘਸਮੈਲੇ ਹੁੰਦੇ ਗਏ, ਉੱਥੇ ਲੋਕ ਮੁੜ ਆਪਣੇ ਜੱਦੀ ਪੁਸ਼ਤੀ ਕੰਮਾਂ ਧੰਦਿਆਂ 'ਚ ਲੱਗ ਗਏ। ਪ੍ਰੀਤੂ ਵੀ ਕਈ ਮਹੀਨਿਆਂ ਪਿੱਛੋਂ ਆਸਾਮ ਵਿੱਚ ਆਪਣੇ ਪਿਓ ਅਤੇ ਚਾਚੇ ਦੇ ਪੁੱਤ ਭਰਾ ਤਾਏ ਕੋਲ ਟਰੱਕ ਸਿੱਖਣ ਚਲਾ ਗਿਆ। ਜਿੱਥੋਂ ਉਸਨੇ 8 ਸਾਲਾਂ ਪਿੱਛੋਂ ਕਲਕੱਤੇ ਆ ਕੇ ਆਪਣੀਆਂ ਵੱਖਰੀਆਂ ਗੱਡੀਆਂ ਬਣਾ ਲਈਆਂ। ਹੁਣ ਉਹਦਾ ਚੌਖਾ ਕਾਰੋਬਾਰ ਸੀ ਅਤੇ ਭਰਿਆ ਭਰਾਇਆ ਪਰਿਵਾਰ ਸੀ। ਰੱਬ ਵੱਲੋਂ ਉਸਨੂੰ ਕਿਸੇ ਚੀਜ਼ ਦੀ ਕੋਈ ਥੋੜ ਨਹੀਂ ਸੀ। ਉਹਨੇ ਆਪਣੇ ਛੋਟੇ ਦੋਵੇਂ ਭਰਾਵਾਂ ਨੂੰ ਵੀ ਕਲਕੱਤੇ ਸੱਦ ਲਿਆ। ਉਹ ਵੀ ਇੱਕ ਇੱਕ ਟਰੱਕ ਦੇ ਮਾਲਕ ਬਣੇ ਹੋਏ ਪ੍ਰੀਤੂ ਕੋਲ ਹੀ ਆਪਣੀ ਵੱਖਰੀ ਥਾਂ ਲੈ ਕੇ ਘਰ ਬਣਾਈ ਬੈਠੇ ਸਨ। ਜ਼ਿੰਦਗੀ ਹਾਸੇ ਠੱਟੇ 'ਚ ਤੁਰਦੀ ਮੌਲ ਰਹੀ ਸੀ। ਸੰ ਚੱਲ ਰਿਹਾ ਸੀ। ਦੋਵੇਂ ਫੌਜਾਂ ਇੱਕ ਦੂਜੇ ਦੇ ਲੋਕਾਂ ਦਾ ਘਾਣ ਕਰਨ ਲੱਗੀਆਂ। ਕਬਸਾਨ ਦਾ ਯੁੱਧ ਸ਼ੁਰੂ ਹੋ ਚੁੱਕਿਆ ਸੀ। ਦੇਸ਼ 'ਚ ਐਮਰਜੈਂਸੀ ਲੱਗੀ ਹੋਣ ਕਾਰਨ ਭਾਰਤੀ ਫੌਜ ਨੇ ਫੌਜੀ ਸਮਾਨ ਢੋਣ ਦੇ ਲਈ ਪ੍ਰਾਈਵੇਟ ਟਰੱਕ ਰੋਜ਼ਾਨਾ ਤੇਲ ਅਤੇ ਖੁਰਾਕ ਦੇਣੀ ਮੰਨ ਕੇ ਆਪਣੇ ਕਬਜ਼ੇ ਵਿੱਚ ਲੈ ਲਏ, ਜਿਨ੍ਹਾਂ ਵਿੱਚ ਪ੍ਰੀਤੂ ਦਾ ਇੱਕ ਟਰੱਕ ਜਿਸ ਦਾ ਡਰਾਈਵਰ ਉਸਨੇ ਆਪਣੇ ਪਿੰਡ ਦੇ ਪੰਡਿਤਾਂ ਦਾ ਮੁੰਡਾ ਦੇਬਾ ਸੀ, ਉਸਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ। ਇਹ ਸਾਰੇ ਟਰੱਕ ਫੌਜ ਦਾ ਗੋਲਾ ਬਰੂਦ ਅਤੇ ਰਸਦ ਪਾਣੀ ਲੈ ਕੇ ਕਲਕੱਤੇ ਤੋਂ ਟਾਕੇ ਆਉਣ ਲੱਗੇ। ਸਾਰੇ ਟਰੱਕ ਫੌਜ ਦਾ ਗੋਲਾ ਬਰੂਦ ਅਤੇ ਰਸਦ ਪਾਣੀ ਲੈ ਕੇ ਕਲਕੱਤੇ ਤੋਂ ਟਾਕੇ ਆਉਣ ਜਾਣ ਲੱਗੇ। ਭਾਰਤੀ ਫੌਜ ਪੂਰਬੀ ਪਾਕਿਸਤਾਨ ਵਿੱਚ ਕਾਬਜ਼ ਹੋ ਰਹੀ ਸੀ। ਇੱਕ ਦਿਨ ਢਲਦੀ ਦੁਪਹਿਰੇ ਸਮਾਨ ਲਾ ਕੇ ਦੇਬਾ ਟਰੱਕ ਦੀਆਂ ਜੀ ਸੀਟਾਂ ਸਾਫ ਹੀ ਕਰ ਰਿਹਾ ਸੀ ਕਿ ਉਸਦੀ ਨਜ਼ਰ 20 ਕੁ ਫੌਜੀਆਂ ਦੀ ਟੁਕੜੀ ਦੇ ਉੱਤੇ ਪਈ, ਜਿਸ ਨੂੰ ਕੈਦ ਕਰਕੇ ਇੱਕ ਪਾਸੇ ਬਿਠਾਇਆ ਹੋਇਆ ਸੀ ਤੇ ਜਿਨ੍ਹਾਂ ਦੁਆਲੇ ਕੁਝ ਹਟਵਾਂ ਘੇਰਾ ਬਣਾਈ ਭਾਰਤੀ ਫੌਜ ਸਖ਼ਤ ਪਹਿਰਾ ਦੇ ਰਹੀ ਸੀ। ਦੇਬੇ ਨੇ ਆਪਣੇ ਇੰਚਾਰਜ ਅਫਸਰ ਤੋਂ ਪੁੱਛ ਲਿਆ ਕਿ ਉਹ ਫੌਜੀ ਪਾਕਿਸਤਾਨੀ ਫੌਜ ਦੇ ਸਿਪਾਹੀ ਸਨ ਜਿਨ੍ਹਾਂ ਨੂੰ ਇੱਕ ਝੜਪ ਪਿੱਛੋਂ ਬੰਦੀ ਬਣਾਇਆ ਹੋਇਆ ਸੀ। ਦੇਬੇ ਨੇ ਸੋਚਿਆ ਕਿ ਉਹ ਤਾਂ ਆਪਣੇ ਵਰਗੇ ਲੱਗਦੇ ਨੇ। ਝਿਜਕਦੇ ਹੋਏ ਉਹਨੇ ਆਪਣੇ ਇੰਚਾਰਜ ਅਫਸਰ ਤੋਂ, ਜਿਹੜਾ ਕਈ ਦਿਨ ਮਿਲਣ ਗਿਲਣ ਕਰਕੇ ਵਾਹਵਾ ਦਿਆਲੂ ਹੋ ਗਿਆ ਸੀ, ਉਹਨਾਂ ਫੌਜੀਆਂ ਦੇ ਨਾਲ ਗੱਲ ਕਰਨ ਦੀ ਇਜਾਜ਼ਤ ਲੈ ਲਈ ਉਸਨੇ। ਜੇਬ ਵਿਚਲੀ ਪੁੜੀ ਵਿੱਚੋਂ ਸਰਦੇ ਦੀ ਚੂੰਡੀ ਕੱਟ ਕੇ ਪੂਰਾ ਕੁ ਚੂਨਾ ਮਿਲਾ ਕੇ ਤਲੀ ਤੇ ਮਲਦਾ ਮਲਦਾ ਉਹ ਇੰਚਾਰਜ ਅਫਸਰ ਦੇ ਨਾਲ ਉਹਨਾਂ ਵੱਲ ਨੂੰ ਤੁਰ ਪਿਆ। ਉਹ ਸਾਰੇ ਜਣੇ ਆਰਾਮ ਨਾਲ ਗੱਪਾਂ ਮਾਰ ਰਹੇ ਸਨ, ਵੇਖਣ ਨੂੰ ਬੜੇ ਬੇਖੌਫ ਲੱਗ ਰਹੇ ਸਨ। ਆਪਣੇ ਅਫਸਰ ਨਾਲ ਝਿਜਕਦੇ ਝਿਜਕਦੇ ਉਹਨਾਂ ਨੇੜੇ ਪਹੁੰਚੇ ਦੇਬੇ ਨੂੰ ਵੇਖ ਕੇ ਉਹ ਰਤਾ ਕੁਝ ਚੁੱਪ ਕਰ ਗਏ।
ਜਿਹੜੇ ਦੋ ਜਣੇ ਹਟਵੇਂ ਬੈਠੇ ਸਨ, ਦੇਬੇ ਨੇ ਉਹਨਾਂ ਕੋਲ ਜਾ ਕੇ ਸਲਾਮ ਬੁਲਾਈ। ਉਹਨਾਂ ਨੇ ਵੀ ਵਾਲੇਕੁਮ ਅਸਲਾਮ ਕਹਿ ਕੇ ਹੁੰਗਾਰਾ ਭਰਿਆ। ਉਹਨਾਂ ਵਿੱਚੋਂ ਇੱਕ ਵਾਹਵਾ ਭਰਮਾ ਅਤੇ ਸੁਣੱਖਾ ਗੱਭਰੂ ਸੀ, ਜਿਸਨੇ ਦੇਬੇ ਦੀ ਬੋਲੀ ਤੋਂ ਅੰਦਾਜ਼ਾ ਲਾ ਕੇ ਉਹਨੂੰ ਉਹਦਾ ਪਿਛੋਕੜ ਪੁੱਛਿਆ। ਤੂੰ ਬਹੁ ਕਿਹੜੇ ਬੰਦੇ ਦਾ? ਪੰਜਾਬ ਬਹੁ ਹਾਂ ਜੀ, ਅੰਮ੍ਰਿਤਸਰ। ਅੰਮ੍ਰਿਤਸਰ ਕਿਹੜਾ ਪਿੰਡ? ਫੌਜੀ ਦਾ ਮੂੰਹ ਚੁੱਕਤਾ ਨਾਲ ਭਖ ਰਿਹਾ ਸੀ। ਪਿੰਡ ਮੇਰਾ ਸੁਹਾਵਾ ਜੀ, ਵੱਡੀ ਸਰਾਲੀ ਲਾਗੇ, ਉੱਥੋਂ ਚੜ੍ਹਦੇ ਵੱਲ ਦੋ ਕੁ ਪਿੰਡ ਆਇਆ। ਫੌਜੀ ਦੇ ਚਿਹਰੇ 'ਤੇ ਅਚਾਨਕ ਲੱਖਾਂ ਬਲਬਾਂ ਦਾ ਚਾਨਣ ਹੋ ਗਿਆ। ਮਲੱਕੜੇ 'ਚ ਉੱਠਿਆ ਅਤੇ ਦੇਬੇ ਦੇ ਮੋਢੇ 'ਤੇ ਆਪਣਾ ਭਰਿਆ ਮਜ਼ਬੂਤ ਹੱਥ ਰੱਖਦਾ ਹੋਇਆ ਬੋਲਿਆ, ਕਿਹਦਾ ਮੁੰਡਾ ਹੈ ਤੂੰ? ਦੇਬਾ ਉਸ ਬੇਗਾਨੇ ਲੱਗਦੇ ਬੰਦੇ ਵੱਲ ਹੈਰਾਨੀ ਨਾਲ ਵੇਖ ਰਿਹਾ ਸੀ। ਮੈਂ ਜੀ ਤਾਰੋ ਮਿਜ਼ਰਾਣੀ ਦਾ ਮੁੰਡਾ ਦੇਬਾ, ਵੇਦ ਪੰਡਿਤ ਦਾ ਪੁੱਤ। ਫੌਜੀ ਨੇ ਕੜੇ ਕਾਨੂੰਨ ਦੀ ਪਰਵਾਹ ਨਾ ਕਰਦੇ ਹੋਏ ਉਸਨੂੰ ਘੁੱਟ ਕੇ ਜੱਫੀ ਵਿੱਚ ਲੈ ਲਿਆ। ਦੇਬੇ ਨੇ ਉਸਦੇ ਭਟਕੋਰੇ ਆਪਣੇ ਮੋਢਿਆਂ ਉੱਤੋਂ ਵੀ ਸੁਣੇ। ਮੈਂ ਫਕੀਰਾਂ ਤੇਲੀਆਂ ਦਾ ਮੁੰਡਾ, ਤੁਹਾਡੇ ਸੁਹਾਵੇ ਪਿੰਡ ਦਾ, ਪ੍ਰੀਤੂ ਜੱਟ ਦਾ ਯਾਰ ਹਾਂ। ਤੁਹਾਡੀ ਕੰਧ ਪਿਛਵਾੜੇ ਸਾਡੇ ਕੋਠੇ ਸਨ। ਮੈਂ ਫਕੀਰਾਂ ਤੇਲੀਆਂ ਦਾ ਮੁੰਡਾ, ਫਕੀਰਾਂ ਤੁਹਾਡੇ ਸੁਹਾਵੇ ਪਿੰਡ ਦਾ, ਪ੍ਰੀਤੂ ਜੱਟ ਦਾ ਯਾਰ ਆਇਆ। ਤੁਹਾਡੀ ਕੰਧ ਪਿਛਵਾੜੇ ਸਾਡੇ ਕੋਠੇ ਸਨ, ਤੁਹਾਡੀ ਕੰਧ ਪਿਛਵਾੜੇ ਸਾਡੇ ਕੋਠੇ ਸਨ। ਦੇਬੇ ਦਾ ਚਿਹਰਾ ਤਰੇੜ 'ਚ ਧੋਤੇ ਗੁਲਾਬ ਵਾਂਗ ਖਿੜ ਗਿਆ। ਤੂੰ ਭਾਊ ਸਾਡੇ ਪਿੰਡ ਦਾ, ਤੇਰਾ ਘਰ ਸਾਡੇ ਘਰ ਦੇ ਪਿਛਵਾੜੇ ਸੀ, ਉਹ ਜਿਹੜਾ ਹੁਣ ਸ਼ਿੰਗਾਰੂ ਦਾ ਮੁੰਡਾ ਰਹਿੰਦਾ ਜਿੱਥੇ। ਸੱਚ? ਇਹ ਟਰੱਕ ਤੇਰੇ ਯਾਰ ਦਾ ਹੀ, ਪ੍ਰੀਤਮ ਸਿੰਘ ਦਾ, ਮੈਂ ਡਰਾਈਵਰ ਹਾਂ ਉਹਦਾ। ਫੌਜੀ ਨੇ ਟਰੱਕ ਵੱਲ ਐ ਵੇਖਿਆ ਜਿਵੇਂ ਉੱਥੇ ਟਰੱਕ ਨਹੀਂ ਸਗਵਾਂ ਪ੍ਰੀਤੂ ਖੜਾ ਉਹਦੇ ਵੱਲ ਬਾਹਾਂ ਫੈਲਾ ਰਿਹਾ ਹੋਵੇ ਤੇ ਉਹਨੂੰ ਕਈ ਸਾਲਾਂ ਤੋਂ ਵਿਛੜੇ ਨੂੰ ਹਿੱਕ ਨਾਲ ਲਾਉਣ ਲਈ ਤੜਪ ਰਿਹਾ ਹੋਵੇ। ਉਹ ਭੱਜ ਕੇ ਟਰੱਕ ਨਾਲ ਚਿੰਬੜ ਗਿਆ। ਜਦੋਂ ਮਨ ਦਾ ਬੋਝ ਹਲਕਾ ਹੋਇਆ ਤਾਂ ਬੁੜਬੁੜਾਉਣ ਲੱਗਿਆ। ਓਏ ਪ੍ਰੀਤੂ, ਮੈਂ ਜੀਂਦਾ ਹਜੇ, ਓਏ ਮੈਂ ਜੀਂਦਾ, ਓਏ ਤੇਰੇ ਤੇਰਾ ਲਹੂ ਫਕੀਰਾ। ਓਏ ਪ੍ਰੀਤੂ, ਉਹ ਮੈਂ ਜੀਂਦਾ, ਓਏ ਉਹ ਤੇਰਾ ਲਹੂ ਫਕੀਰਾ, ਮਿਲੂਗਾ ਮੈਂ ਤੈਨੂੰ, ਮਿਲੂਗਾ ਕਾਇਮ ਰਹੀ, ਕਾਇਮ ਰਹੀ ਤੂੰ, ਮਿਲੂਗਾ ਮੈਂ ਤੈਨੂੰ, ਮੈਂ ਕਬਰੇ ਨਹੀਂ ਪੈਣਾ ਤੈਨੂੰ ਮਿਲੇ ਬਿਨਾਂ। ਉਹ ਮੈਂ ਤੇਰਾ ਲਹੂ ਫਕੀਰਾ, ਓਏ ਮਿਲੂਗਾ ਮੈਂ ਤੈਨੂੰ, ਮੈਂ ਕਬਰੇ ਨਹੀਂ ਪੈਣਾ ਤੈਨੂੰ ਮਿਲੇ ਬਿਨਾਂ। ਮੈਂ ਜੀਂਦਾ ਜੀਂਦਾ, ਮੈਂ ਤੇਰਾ ਲਹੂ ਫਕੀਰਾ, ਤੇਰਾ ਲਹੂ ਫਕੀਰਾ ਲੈ ਮੈਂ ਜੀਂਦਾ। ਤੂੰ ਕਾਇਮ ਰਹੀ, ਮਿਲੂਗਾ ਮੈਂ ਤੈਨੂੰ, ਮੈਂ ਖਬਰੇ ਨਹੀਂ ਪੈਣਾ ਤੈਨੂੰ ਮਿਲੇ ਬਿਨਾਂ। ਤੂੰ ਕਾਇਮ ਰਹੀ, ਮਿਲੂਗਾ ਤੈਨੂੰ। ਉਸਦੇ ਹਟਕੋਰੇ ਆਲੇ ਦੁਆਲੇ ਹੈਰਾਨ ਖੜੇ ਫੌਜੀਆਂ ਅਤੇ ਠਠੰਬਰੇ ਦੇਬੇ ਨੂੰ ਸਾਫ਼ ਸੁਣਾਈ ਦੇ ਰਹੇ ਸਨ। ਅਸਮਾਨ ਵਿੱਚੋਂ ਚੋਰੀ ਉੱਤਰ ਰਹੀ ਸ਼ਾਮ ਉਹਨਾਂ ਹੌਕਿਆਂ ਵਿੱਚ ਗਵਾਚੀ, ਹੌਲੀ ਹੌਲੀ ਸਿਆਹ ਹੋ ਰਹੀ ਸੀ, ਹੌਲੀ ਹੌਲੀ ਸਿਆਹ ਹੋ ਰਹੀ ਸੀ।